ਕਈ ਆਪਣੇ ਪਾਰਟੀ ਚ ਜਿਹੜੇ ਇੰਨੀ ਸਾਲ ਪਾਰਟੀ ਦਾ ਨਿੱਘ ਮੰਨਿਆ, ਪਾਰਟੀ ਦੀ ਤਾਕਤ ਦਾ ਨਿੱਘ ਮੰਨਿਆ, ਸਾਰਾ ਨਿੱਘ ਮੰਨ ਕੇ ਫਿਰ ਪਾਰਟੀ ਦੇ ਪਿੱਠ ਤੇ ਸ਼ੁਰਾ ਮਾਰੇ। ਸਰ ਸੁਖਦੇਵ ਸਿੰਘ ਜੀ ਢੀਂਡ ਸਾਹਿਬ ਮੇਰੇ ਬਜ਼ੁਰਗ ਹੈ, ਪਿਛਲੇ 30 ਸਾਲ ਤੋਂ ਇਲੈਕਸ਼ਨ ਲੜ ਰਹੇ, ਹਰ ਇਲੈਕਸ਼ਨ ਚ ਆਪਣੇ ਉਮੀਦਵਾਰ ਹੁੰਦੇ ਆ, ਇਕੱਲੇ ਇੱਕ ਵਾਰ ਜਿੱਤਿਆ, ਹਰ ਵਾਰ ਹਾਰੇ। ਪਿਛਲੀ ਵਾਰ 3 ਲੱਖ ਵੋਟਾਂ ਤੋਂ ਹਾਰੇ ਸੀ, 3 ਲੱਖ ਵੋਟਾਂ ਤੋਂ ਹਾਰੇ ਸੀ। ਬਾਦਲ ਸਾਹਿਬ ਨੇ ਇਮੀਡੀਏਟਲੀ ਰਾਜ ਸਭਾ ਮੈਂਬਰ ਬਣਾਇਆ ਤੇ ਉਹਨਾਂ ਨੂੰ ਸੈਂਟਰ ਦਾ ਵਜ਼ੀਰ ਬਣਾਇਆ। ਉਦੋਂ ਤਾਂ ਬਾਦਲ ਪਰਿਵਾਰ ਮਾੜਾ ਨਹੀਂ ਲੱਗਦਾ ਸੀ ਉਹਨਾਂ ਨੂੰ। ਉਹਨਾਂ ਦਾ ਨਿਸ਼ਾਨਾ ਕੀ ਹੈ? ਨਿਸ਼ਾਨਾ ਇੱਕੋ ਇੱਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਜਿੱਤਣ ਨਹੀਂ। ਭਾਵੇਂ ਜੇ ਰਹਿੰਦੇ ਆਪਣੇ ਵਿੱਚ, ਭਾਵੇਂ 10 ਸਾਲ ਹੋਰ ਹਾਰਦੇ ਰਹਿੰਦੇ, ਬਾਦਲ ਸਾਹਿਬ ਤੇ ਮੈਂ ਉਹਨਾਂ ਨੂੰ ਕਿਤੇ ਨਾ ਨਹੀਂ ਕਰਨੀ ਸੀ। ਪਹਿਲਾ ਟਕਸਾਲੀ ਆਗੂ ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖਵਾਂ ਅਤੇ ਰਤਨ ਸਿੰਘ ਜਨਾਲਾ ਨੇ ਅਕਾਲੀ ਦਲ ਨੂੰ ਟਾਟਾ ਬਾਏ ਬਾਏ ਕਿਹਾ ਤਾਂ ਹੁਣ ਢੀਂਡਸਾ ਪਿਓ ਪੁੱਤ ਨੇ। ਪਾਰਟੀ ਛੱਡਣ ਤੋਂ ਬਾਅਦ ਹਰ ਇੱਕ ਲੀਡਰ ਨੇ ਅਕਾਲੀ ਦਲ, ਖਾਸ ਕਰਕੇ ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ, ਜਿਨ੍ਹਾਂ ਦਾ ਜਵਾਬ ਸੁਖਬੀਰ ਬਾਦਲ ਨੇ ਤਾਂ ਸ਼ਾਇਦ ਕਦੇ ਵੀ ਖੁੱਲ੍ਹ ਕੇ ਨਹੀਂ ਦਿੱਤਾ, ਪਰ ਉਹਨਾਂ ਦੇ ਸਹਿਯੋਗੀ ਇਹਨਾਂ ਲੀਡਰਾਂ ਨੂੰ ਮੋੜਵਾਂ ਜਵਾਬ ਜ਼ਰੂਰ ਦਿੰਦੇ ਰਹੇ ਨੇ। ਪਰ ਹੁਣ ਸੁਖਬੀਰ ਬਾਦਲ ਨੇ ਟਕਸਾਲੀਆਂ ਸਣੇ ਢੀਂਡਸਾ ਪਿਓ ਪੁੱਤ ਨੂੰ ਸਟੇਜ ਤੋਂ ਖੜ ਕੇ ਖਰੀਆਂ ਖਰੀਆਂ ਸੁਣਾਈਆਂ ਨੇ। ਸੁਖਬੀਰ ਬਾਦਲ ਨੇ ਟਕਸਾਲੀ ਲੀਡਰਾਂ ਤੇ ਸਿੱਧਾ ਵਾਰ ਕਰਦਿਆਂ ਦਾਅਵਾ ਕੀਤਾ ਕਿ ਉਹ ਟਕਸਾਲੀ ਲੀਡਰ ਹੈ ਹੀ ਨਹੀਂ। ਉਹਨਾਂ ਸਟੇਜ ਤੋਂ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਲੈਂਦਿਆਂ ਕਿਹਾ ਕਿ ਉਹਨਾਂ ਸੱਤਾ ਦਾ ਨਿੱਘ ਰੱਜ ਕੇ ਮਾਣਿਆ ਏ ਅਤੇ ਅੱਜ ਉਹ ਪਾਰਟੀ ਵਿੱਚ ਉਹਨਾਂ ਦੀ ਗੱਲ ਨਾ ਸੁਣੇ ਜਾਣ ਦੇ ਇਲਜ਼ਾਮ ਲਾ ਰਹੇ ਨੇ। ਕਈ ਆਪਣੇ ਪਾਰਟੀ ਚ ਜਿਹੜੇ ਇੰਨੀ ਸਾਲ ਪਾਰਟੀ ਦਾ ਨਿੱਘ ਮੰਨਿਆ, ਪਾਰਟੀ ਦੀ ਤਾਕਤ ਦਾ ਨਿੱਘ ਮੰਨਿਆ, ਪਾਰਟੀ ਦੀਆਂ ਪ੍ਰਾਪਤੀਆਂ ਵਿੱਚ ਉਹਨਾਂ ਨੇ ਸੁੱਖ ਮੰਨਿਆ, ਅੱਜ ਆਪਣੇ ਆਪ ਨੂੰ ਕਹਿੰਦੇ ਆ ਪਾਰਟੀ ਦੇ ਉਲਟ ਹੋ ਕੇ ਆਪਣੇ ਆਪ ਨੂੰ ਟਕਸਾਲੀ ਕਹਿੰਦੇ ਆ। ਮੈਂ ਮੇਰੇ ਪਿਤਾ ਬਾਦਲ ਸਾਹਿਬ ਨੂੰ ਇੱਕ ਬੈਠਾ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਟਕਸਾਲੀ ਕੌਣ ਹੈ? ਪ੍ਰੈਸ਼ਰ ਨਹੀਂ ਬਾਦਲ ਸਾਹਿਬ ਨੂੰ ਪੁੱਛਿਆ, ਕਹਿੰਦੇ ਟਕਸਾਲੀ ਉਹ ਜਿਹੜੀ ਆਪਣੀ ਪਾਰਟੀ ਦਾ ਵਫਾਦਾਰ, ਭਾਵੇਂ ਪਾਰਟੀ ਦੇ ਨਾ ਦੇ, ਪਾਰਟੀ ਦੇ ਪਿੱਠ ਚ ਕਸ਼ੂਰਾਂ ਮਾਰੇ ਨਾ, ਉਹ ਟਕਸਾਲੀ ਹੈ। ਟਕਸਾਲੀ ਉਹ ਜੋ ਪਾਰਟੀ ਦਾ ਹੁਕਮ ਹੋਏ ਅੱਖਾਂ ਮੀਚ ਕੇ ਉਹ ਹੁਕਮ ਪੂਰਾ ਕਰੇ। ਟਕਸਾਲੀ ਉਹ ਨਹੀਂ ਕਿ ਸਾਰਾ ਕੁਝ ਖਾ ਕੇ, ਸਾਰਾ ਨਿੱਗ ਮੰਨ ਕੇ ਫਿਰ ਪਾਰਟੀ ਦੇ ਪਿੱਠ ਤੇ ਸ਼ੁਰਾ ਮਾਰੇ। ਮੇਰੇ ਸਤਿਕਾਰਯੋਗ ਢੀਂਡਸਾ ਸਾਹਿਬ, ਮੇਰੇ ਸਤਿਕਾਰਯੋਗ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਜ਼ਿਕਰ ਵੀ ਨਹੀਂ ਕਰਨਾ ਚਾਹੁੰਦਾ ਸੀ, ਪਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਅਖਬਾਰਾਂ ਵਿੱਚ ਇੱਕੋ ਹੀ ਗੱਲ ਆ ਰਿਹਾ, ਸਾਰੇ ਜਿੰਨੇ ਇਕੱਠੇ ਹੋਏ ਹੈ ਇੱਕੋ ਹੀ ਗੱਲ ਕਹਿੰਦੇ, ਬਾਦਲ ਪਰਿਵਾਰ, ਬਾਦਲ ਪਰਿਵਾਰ। ਦੇਖੋ ਬਾਦਲ ਪਰਿਵਾਰ ਕੋਈ ਡਿਕਟੇਟਰ ਨਹੀਂ ਹੈ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਕਿਤੇ ਡਿਕਟੇਟਰ ਨਹੀਂ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਿਲਣਾ 70 ਸਾਲ ਲਗਾਤਾਰ ਸੇਵਾ ਕੀਤੀ ਹੈ, 70 ਸਾਲ ਵਰਕਰ ਬਣ ਕੇ, ਛੋਟੇ ਵਰਕਰ ਬਣ ਕੇ, ਪਿੰਡ ਦੇ ਸਰਪੰਚ ਤੋਂ ਸ਼ੁਰੂ ਹੋਏ, ਬਲਾਕ ਸਮਿਤੀ ਦੇ ਮੈਂਬਰ ਬਣੇ, ਚੇਅਰਮੈਨ ਬਣੇ, ਐਮਐਲਏ ਬਣੇ, ਐਮਪੀ ਬਣੇ, ਸੈਂਟਰ ਦੇ ਵਜ਼ੀਰ ਬਣੇ। ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੀ ਮਿਹਨਤ ਕਰਕੇ, ਉਹਨਾਂ ਦੀ ਕੁਰਬਾਨੀਆਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਅਗਵਾਈ ਦਿੱਤੀ, ਕਿਉਂਕਿ ਸਾਰ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਜੋ ਵੀ ਜੰਗ ਹੋਈ ਉਹਨਾਂ ਨੇ ਅੱਗੇ ਹੋ ਕੇ ਲੜੀ, ਕਿਤੇ ਨਹੀਂ ਕਿਹਾ ਕਿ ਤੁਸੀਂ ਅੱਗੇ ਹੋ ਜਾਓ ਤਾਂ ਮੈਂ ਬਾਅਦ ਚ ਬੈਠੂੰਗਾ। ਜੇ ਜੇਲ੍ਹ ਜਾਣਾ ਹੋਇਆ ਸਭ ਤੋਂ ਪਹਿਲੇ ਦਿਨ ਗਏ, ਤੇ ਜੋ ਨਿਕਲਣਾ ਹੋਇਆ ਸਾਰੇ ਵਰਕਰ ਜਦੋਂ ਬਾਹਰ ਆ ਗਏ, ਅਖੀਰਲੇ ਉਹ ਹੁੰਦੇ ਸੀ ਜਦੋਂ ਜੇਲ੍ਹ ਚ ਨਿਕਲਦੇ ਸੀ। ਹੁਣ ਮੈਨੂੰ ਟਕਸਾਲੀ ਦੀ ਪਰਿਭਾਸ਼ਾ ਨਹੀਂ ਪਤਾ। ਦੇਖੋ ਮੇਰੇ ਬਜ਼ੁਰਗ ਢੀਂਡਸਾ ਸਾਹਿਬ ਬੜੇ ਸਤਿਕਾਰ ਕਿਉਂ, ਜਦੋਂ ਵੀ ਮਿਲਦੇ ਆ, ਹੁਣ ਵੀ ਮਿਲਦੇ ਆ, ਮੈਂ ਉਹਨਾਂ ਦੇ ਪੈਰੀ ਹੱਥ ਲਾਉਣਾ, ਕਿਉਂਕਿ ਮੈਂ ਤਾਂ ਉਹਨਾਂ ਦੀ ਗੋਦੀ ਚ ਖੇਡਿਆ।
ਮੈਨੂੰ ਨਹੀਂ ਯਾਦ, ਮੈਨੂੰ 30 ਸਾਲ ਹੋ ਗਏ, 35 ਸਾਲ ਹੋ ਗਏ ਸਿਆਸਤ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਵਿੱਚ ਮੈਨੂੰ 35 ਸਾਲ ਹੋ ਗਏ, ਤੇ ਮੈਨੂੰ ਨਹੀਂ ਯਾਦ ਇੱਕ ਦਿਨ, ਇੱਕ ਲਵ, ਇੱਕ ਸੈਕਿੰਡ ਜੇ ਢੀਂਸਾ ਸਾਹਿਬ ਨੇ ਕੁਛ ਕਿਹਾ ਹੋਏ ਤੇ ਇਸਦਾ ਪ੍ਰਕਾਸ਼ ਸਿੰਘ ਜੀ ਬਾਦਲ ਨੇ ਨਾ ਕੀਤੀ ਹੋਏ ਜਾਂ ਮੈਂ ਕੋਈ ਨਾ ਕੀਤੀ। ਸੁਖਬੀਰ ਬਾਦਲ ਨੇ ਢੀਂਡਸਾ ਨੂੰ ਉਹਨਾਂ ਦੀਆਂ ਪਿਛਲੇ 30 ਸਾਲਾਂ ਵਿੱਚ ਹੋਈਆਂ ਲਗਾਤਾਰ ਹਾਰਾਂ ਵੀ ਯਾਦ ਕਰਵਾਈਆਂ। ਸੁਖਬੀਰ ਬਾਦਲ ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਜਨਤਾ ਢੀਂਡਸਾ ਨੂੰ ਪਸੰਦ ਨਹੀਂ ਕਰਦੀ ਸੀ, ਇਸੇ ਕਾਰਨ ਉਹ ਹਰ ਵਾਰ ਚੋਣਾਂ ਹਾਰ ਜਾਂਦੇ ਸੀ। ਉਹਨਾਂ ਦਾਅਵਾ ਕੀਤਾ ਕਿ ਹਾਰ ਦੇ ਬਾਵਜੂਦ ਵੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਵੱਡੇ ਅਹੁਦੇ ਦੇ ਕੇ ਨਿਵਾਜਦੇ ਰਹੇ ਨੇ। ਦੇਖੋ ਆਪਾਂ ਸਿਆਸਤ ਚ, ਸਿਆਸਤ ਦਾ ਮਤਲਬ ਆਪਾਂ ਇਲੈਕਸ਼ਨ ਲੜਦੇ ਆ, ਜੇ ਲੋਕਾਂ ਦਾ ਤੁਹਾਡੇ ਨਾਲ ਪਿਆਰ ਹੈ ਲੋਕੀ ਤੁਹਾਨੂੰ ਜਿਤਾਉਂਦੇ ਆ, ਜੇ ਤੁਹਾਡੀ ਲੋਕੀ ਪਿਆਰ ਨਹੀਂ ਕਰਦੇ ਜਾਂ ਤੁਸੀਂ ਲੋਕਾਂ ਦਾ ਧਿਆਨ ਨਹੀਂ ਰੱਖਦੇ, ਜੇ ਲੋਕਾਂ ਦੀਆਂ ਤਕਲੀਫ ਚ ਨਹੀਂ ਆਉਂਦੇ, ਦਿਨ ਰਾਤ ਦੁੱਖ ਸੁੱਖ ਚ ਨਹੀਂ ਆਉਂਦੇ, ਫਿਰ ਲੋਕ ਤੁਹਾਨੂੰ ਜਿਤਾਉਣ ਵੋਟਾਂ ਨਹੀਂ ਪਾਉਂਦੇ, ਭਾਵੇਂ ਕਿੰਨਾ ਮਰਜ਼ੀ ਵੱਡਾ ਨਾਂ ਹੋਵੇ। ਆ ਪੈਮਾਨਾ ਕੀ ਹੈ ਇੱਕ ਸਿਆਸੀ ਲੀਡਰ ਦਾ? ਪੈਮਾਨਾ ਕੀ ਹੈ? ਜਿੱਤਦਾ, ਜਿੱਤਦਾ ਮਤਲਬ ਹਰ 5 ਸਾਲ ਬਾਅਦ ਇਲੈਕਸ਼ਨ ਹੈ, ਤੁਸੀਂ ਮੈਦਾਨ ਜਾਂਦੇ ਹੋ, ਆਪਣੀ ਜਨਤਾ ਜਾਂਦੇ ਹੋ, ਜੇ ਜਨਤਾ ਤੁਹਾਨੂੰ ਪਸੰਦ ਨਹੀਂ ਕਰਦੀ, ਤੁਹਾਨੂੰ ਹਰਾ ਦਿੰਦੀ ਹੈ, ਫਿਰ ਇਹਦਾ ਮਤਲਬ ਨਹੀਂ ਕਿ ਤੁਸੀਂ ਜੇ ਟਕਸਾਲੀ ਹੋ ਤਾਂ ਤੁਸੀਂ ਤੁਹਾਡਾ ਹੱਕ ਹਰ ਚੀਜ਼ ਹੈ। ਤੁਸੀਂ ਦੇਖ ਲਓ, ਮੈਂ ਕਹਿਣਾ ਨਹੀਂ ਸੀ ਪਰ ਹੁਣ ਪਾਣੀ ਇੰਨਾ ਦੁੱਖ ਲੱਗਿਆ ਕਿਉਂਕਿ ਬਾਰ ਬਾਰ ਮੇਰੇ ਪਿਤਾ ਬਾਦਲ ਸਾਹਿਬ ਦੇ ਖਿਲਾਫ ਉਹ ਲਗਾਤਾਰ ਬੋਲਦੇ ਆ ਰਹੇ ਹੈ, ਅੱਜ ਤੱਕ ਨਹੀਂ ਅਸੀਂ ਬੋਲੇ। ਦੁੱਖ ਇਸ ਲਈ ਕਿਉਂਕਿ ਬਾਦਲ ਸਾਹਿਬ ਮੇਰੇ ਪਿਤਾ ਨੇ ਕਿਤੇ ਵੀ ਉਹਨਾਂ ਨੂੰ ਨਾ ਨਹੀਂ ਕੀਤੀ। ਢੀਂਡਸਾ ਸਾਹਿਬ ਪਿਛਲੇ 30 ਸਾਲ ਤੋਂ, ਸਰ ਸੁਖਦੇਵ ਸਿੰਘ ਜੀ ਢੀਂਡਸਾ ਮੇਰੇ ਬਜ਼ੁਰਗ ਹੈ, ਪਿਛਲੇ 30 ਸਾਲ ਤੋਂ ਇਲੈਕਸ਼ਨ ਲੜ ਰਹੇ, ਹਰ ਇਲੈਕਸ਼ਨ ਚ ਆਪਣੇ ਉਮੀਦਵਾਰ ਹੁੰਦੇ ਆ, ਇਕੱਲੇ ਇੱਕ ਵਾਰ ਜਿੱਤਿਆ, ਹਰ ਵਾਰ ਹਾਰੇ। ਇਕੱਲੇ ਇੱਕ ਵਾਰ ਜਿੱਤਿਆ, ਇੱਕ ਵਾਰ 30 ਸਾਲਾਂ ਚ, ਜਦੋਂ ਹਾਰਦੇ ਸੀ ਮੇਰੇ ਪਿਤਾ ਜੀ ਉਦੋਂ ਹੀ ਮੇਰੇ ਬਾਦਲ ਸਾਹਿਬ ਕੋਲ ਆਉਂਦੇ, ਪਰ ਉਹਨਾਂ ਦਾ ਹੌਸਲਾ ਟੁੱਟਣ ਨਹੀਂ ਦਿੰਦੇ ਸੀ ਬਾਦਲ ਸਾਹਿਬ, ਨਾਲ ਦੇ ਨਾਲ ਜਾਂ ਉਹਨਾਂ ਨੂੰ ਚੇਅਰਮੈਨ ਮੰਨਦੇ ਸੀ, ਪਲੈਨਿੰਗ ਕਮਿਸ਼ਨ ਦਾ ਮੈਂਬਰ, ਕੈਬਨਿਟ ਰੈਂਕ ਦਿੰਦੇ ਸੀ। ਤੁਸੀਂ ਦੇਖੋ ਬਿਜਲੀ ਮਹਿਕਮੇ ਦਾ ਚੇਅਰਮੈਨ ਲਾ ਦਿੱਤਾ ਸੀ ਜਿਹੜਾ ਅੱਜ ਤੱਕ ਨਹੀਂ ਕੋਈ ਲੀਡਰ ਬਣਿਆ, ਕਿਉਂਕਿ ਬਾਦਲ ਸਾਹਿਬ ਨੇ ਕਿਹਾ ਤੁਹਾਡਾ ਤੁਹਾਨੂੰ ਦੁੱਖ ਨਹੀਂ ਆਉਣਾ ਚਾਹੀਦਾ। ਉਹਦੇ ਬਾਅਦ ਰਾਜ ਸਭਾ ਇਲੈਕਸ਼ਨ ਆਉਂਦਾ, ਰਾਜ ਸਭਾ ਬਣਾ ਦਿੱਤਾ ਲਗਾਤਾਰ, ਪਿਛਲੀ ਵਾਰ 3 ਲੱਖ ਵੋਟਾਂ ਤੋਂ ਹਾਰੇ ਸੀ, 3 ਲੱਖ ਵੋਟਾਂ ਤੋਂ ਹਾਰੇ ਸੀ, ਬਾਦਲ ਸਾਹਿਬ ਨੇ ਇਮੀਡੀਏਟਲੀ ਰਾਜ ਸਭਾ ਮੈਂਬਰ ਬਣਾਇਆ ਤੇ ਉਹਨਾਂ ਨੂੰ ਸੈਂਟਰ ਦਾ ਵਜ਼ੀਰ ਬਣਾਇਆ। ਉਦੋਂ ਤਾਂ ਬਾਦਲ ਪਰਿਵਾਰ ਮਾੜਾ ਨਹੀਂ ਲੱਗਦਾ ਸੀ, ਉਹਨਾਂ ਨੂੰ ਉਦੋਂ ਤਾਂ ਨਹੀਂ ਲੱਗਦਾ ਸੀ। ਤੇ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਸਾਹਿਬ ਤੋਂ ਮੁਕਤ ਕਰਾਉਣਾ, ਬਾਦਲ ਫੈਮਿਲੀ ਤੋਂ ਮੁਕਤ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ 65 ਸਾਲ ਹੋ ਗਏ ਇਲੈਕਸ਼ਨ ਲੜਦੇ, ਅੱਜ ਤੱਕ 65 ਸਾਲ ਲਗਾਤਾਰ ਜਿੱਤਦੇ ਰਹੇ ਆ ਇਲੈਕਸ਼ਨ। ਬੋਲੇ 65 ਸਾਲ ਲਗਾਤਾਰ ਇਲੈਕਸ਼ਨ ਜਿੱਤਦੇ ਰਹੇ ਆ 65 ਸਾਲ, ਇਹਦਾ ਮਤਲਬ ਕੀ ਹੈ? ਕਿਉਂਕਿ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਚਲਾਈ ਹੈ, ਪੰਜਾਬ ਦੀ ਜਨਤਾ ਵਿਸ਼ਵਾਸ ਰੱਖਦੀ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦਾ ਇਤਿਹਾਸ ਦੇਖ ਲਓ, ਜਦੋਂ ਤੱਕ ਪੰਜਾਬ ਬਣਿਆ ਇਕੱਲੇ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਹਨ ਜਿਹੜੇ 5 ਵਾਰ ਮੁੱਖ ਮੰਤਰੀ ਬਣੇ ਹੈ, ਹੋਰ ਕੋਈ ਨਹੀਂ 5 ਵਾਰ, ਕੋਈ 1 ਵਾਰ ਬਣਿਆ ਜਾਂ ਕੋਈ 1.5 ਵਾਰ ਬਣਿਆ, 5 ਵਾਰ ਮੁੱਖ ਮੰਤਰੀ ਕੌਣ ਮੰਨਦਾ ਹੈ ਜਿਹਦੇ ਤੇ ਜਨਤਾ ਦਾ ਵਿਸ਼ਵਾਸ ਹੋਵੇ? ਹਾਰ ਹਾਰ ਕੇ ਮੁੱਖ ਮੰਤਰੀ ਨਹੀਂ ਬਣਦਾ। ਸੁਖਬੀਰ ਬਾਦਲ ਇੱਥੇ ਹੀ ਨਹੀਂ ਰੁਕੇ, ਉਹਨਾਂ ਤਾਂ ਇੱਥੋਂ ਤੱਕ ਦਾਵਾ ਠੋਕ ਦਿੱਤਾ ਕਿ ਪਰਿਵਾਰਵਾਦ ਬਾਦਲ ਪਰਿਵਾਰ ਵਿੱਚ ਨਹੀਂ ਸਗੋਂ ਢੀਂਡਸਾ ਪਰਿਵਾਰ ਵਿੱਚ ਏ, ਕਿਉਂਕਿ ਹਰ ਵਾਰ ਢੀਂਡਸਾ ਦੇ ਕਹਿਣ ਤੇ ਉਹਨਾਂ ਦੇ ਪੁੱਤਰ ਅਤੇ ਜਵਾਈ ਨੂੰ ਉਹਨਾਂ ਦੀਆਂ ਮਨਪਸੰਦ ਸੀਟਾਂ ਅਕਾਲੀ ਦਲ ਦਿੰਦਾ ਰਿਹਾ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਸੇਵਾ ਸਿੰਘ ਸੇਖਵਾਂ ਨੂੰ ਚੋਣਾਂ ਵਿੱਚ ਹੋਈਆਂ ਉਹਨਾਂ ਦੀਆਂ ਹਾਰਾਂ ਵੀ ਯਾਦ ਕਰਵਾਈਆਂ ਨੇ। ਹੁਣ ਮੈਨੂੰ ਯਾਦ ਹੈ ਆ ਜਿਹੜਾ ਇਲੈਕਸ਼ਨ ਸੀ, ਹੁਣ ਪਰਿਵਾਰ ਦੀ ਗੱਲ ਕਰਦੇ ਆ, ਪਰਿਵਾਰਵਾਦ ਦੀ ਗੱਲ ਕਰਦੇ ਆ, ਮੈਂ ਪੁੱਛਣਾ ਚਾਹੁੰਦਾ
ਮੈਨੂੰ ਭੁੰਦੜ ਸਾਹਿਬ ਦੱਸ ਰਹੇ ਸੀ, ਮੈਨੂੰ ਤਾਂ ਇਤਿਹਾਸ ਪਤਾ ਨਹੀਂ। ਵੱਡੇ ਟੀਂਡਸਾ ਸਾਹਿਬ ਜਿੰਨੇ ਵੀ ਇਲੈਕਸ਼ਨ ਲੜਦੇ ਸੀ ਪਹਿਲੇ ਹਰ ਵਾਰ ਅਸੈਂਬਲੀ ਹਲਕਾ ਬਦਲ ਦਿੰਦੇ ਸੀ, ਕੋਈ ਪੁਰਾਣੇ ਹਲਕੇ ਵਾਲੇ ਉਹਨਾਂ ਨੂੰ ਜਾਣ ਲੱਗ ਜਾਂਦੇ ਸੀ। ਪੰਜ ਹਲਕਿਆਂ ਤੋਂ ਅਲੱਗ ਅਲੱਗ ਇਲੈਕਸ਼ਨ ਲੱਗੇ। ਹੁਣ ਵੀ ਮੇਰਾ ਛੋਟਾ ਵੀਰ ਹੈ ਪਰਮਿੰਦਰ, ਮੈਂ ਬਹੁਤ ਰਿਸਪੈਕਟ ਕਰਦਾ, ਮੇਰੇ ਕੋਲ 31 ਇਲੈਕਸ਼ਨ ਚਾਹੇ ਕਹਿੰਦੇ ਸੁਨਾਮ ਚ ਮੈਂ ਇਲੈਕਸ਼ਨ ਨਹੀਂ ਲੜਨਾ ਕਿਉਂਕਿ ਉੱਥੇ ਸਿਚੁਏਸ਼ਨ ਠੀਕ ਹੈ, ਮੈਂ ਲਹਿਰੇ ਜਾਣਾ। ਮੈਂ ਕਿਹਾ ਤੁਸੀਂ ਜਿੱਥੇ ਜਾਣਾ ਤੁਹਾਡੀ ਪਹਿਲ ਹੈ। ਉਦੋਂ ਤਾਂ ਸੁਖਬੀਰ ਸਿੰਘ ਬਾਦਲ ਮਾੜਾ ਲੜੀ ਸੀ, ਫਿਰ ਵੱਡੇ ਟੀਂਡਸਾ ਸਾਹਿਬ ਆਏ, ਮੈਨੂੰ ਕਹਿਣ ਲੱਗੇ ਮੇਰੀ ਜਵਾਈ ਨੂੰ ਟਿਕਟ ਦਿਓ ਮੋਹਾਲੀ ਤੋਂ। ਮੈਂ ਕਿਹਾ ਵੱਡੇ ਟੀਂਡਸਾ ਸਾਹਿਬ ਨੇ ਕਿਹਾ, ਮੈਂ ਅੱਜ ਤੱਕ ਕਿਤੇ ਉਹਨਾਂ ਨੂੰ ਇੰਨੀ ਰਿਸਪੈਕਟ ਕਰਦਾ, ਮੈਂ ਅੱਜ ਤੱਕ ਵੀ ਨਾ ਕੀਤੀ। ਮੈਂ ਕਿਹਾ ਜਿਵੇਂ ਤੁਹਾਡਾ ਹੁਕਮ ਹੈ, ਅਸੀਂ ਉਹਨਾਂ ਨੇ ਜਵਾਈ ਨੂੰ ਵੀ ਟਿਕਟ ਦਿੱਤੀ, ਉਹ ਵੀ ਹਾਰ ਗਿਆ। ਤੇ ਫਿਰ ਹੁਣ ਤੁਸੀਂ ਟਕਸਾਲੀ ਕਿਹਨੂੰ ਕਹਿੰਦੇ ਆ? ਟਕਸਾਲੀ ਉਹ ਜਿਹੜੇ ਲੋਕਾਂ ਦੀ ਸੇਵਾ ਕਰ ਕਿ ਟਕਸਾਲੀ ਉਹ ਜਿਹੜੇ ਲੋਕੀ ਪਸੰਦ ਨਾ ਕਰ? ਆ ਫੈਸਲਾ ਉਹਨਾਂ ਦਾ ਨਿਸ਼ਾਨਾ ਕੀ ਹੈ? ਨਿਸ਼ਾਨਾ ਇੱਕੋ ਇੱਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਜਿੱਤਣ ਨਹੀਂ ਦੇਣਾ। ਢੀਂਡਸਾ ਸਾਹਿਬ, ਨਾ ਤੁਹਾਡੇ ਕਹਿਣ ਕੇ ਅਸੀਂ ਜਿੱਤਾਂਗੇ ਨਾ ਹਾਰ ਸਕਦੇ ਹਾਂ, ਜਿੱਤ ਹਰ ਪਰਮਾਤਮਾ ਦੇ ਹੱਥ ਹੈ। ਬਾਦਲ ਤੇਰੀ ਸੋਚ ਦੇ, ਬਾਦਲ ਤੇਰੀ ਸੋਚ ਦੇ, ਜਿੱਤ ਹਰ ਪਰਮਾਤਮਾ ਦੇ ਹੱਥ ਹੈ। ਕੋਈ ਕਿਸੇ ਨੂੰ ਹਰਾ ਨਹੀਂ ਸਕਦਾ, ਕੋਈ ਕਿਸੇ ਨੂੰ ਜਿਤਾ ਨਹੀਂ ਸਕਦਾ। ਜਿਹੜਾ ਪਰਮਾਤਮਾ ਜਿਹਦੇ ਤੇ ਪਰਮਾਤਮਾ ਦਾ ਆਸ਼ੀਰਵਾਦ ਹੋਏ, ਜਿਹੜਾ ਜਨਤਾ ਦੀ ਸੇਵਾ ਕਰੇ, ਉਹਨੂੰ ਕੋਈ ਹਰਾ ਨਹੀਂ ਸਕਦਾ। ਤਾਂ ਪੰਜ ਵਾਰ ਬਾਦਲ ਸਾਹਿਬ ਮੁੱਖ ਮੰਤਰੀ ਕਰਿਆ, ਕਿਉਂਕਿ ਬਾਦਲ ਸਾਹਿਬ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ। ਤੁਹਾਡੇ ਹਰ ਘਰ ਵਿੱਚ ਬਾਦਲ ਸਾਹਿਬ ਗਏ, ਤੁਹਾਡੇ ਹਰ ਘਰ ਵਿੱਚ ਉਹਨਾਂ ਨੇ ਚਾਹ ਪੀਤੀ ਹੈ, ਹਰ ਘਰ ਵਿੱਚ ਰੋਟੀ ਖਾਧੀ ਹੈ, ਹਰ ਘਰ ਵਿੱਚ ਦੁੱਖ ਸੁੱਖ ਕੀਤਾ ਬਾਦਲ ਸਾਹਿਬ। ਮੈਂ ਹੁਣ ਭੁੰਦੜ ਸਾਹਿਬ ਨਾਲ ਇੱਕ ਗੱਲ ਕਰਿਆ ਸੀ, ਹੁਣ ਦੂਜੇ ਆਪਣੇ ਸੇਖਵਾਂ ਸਾਹਿਬ ਵੀ ਟਕਸਾਲੀ ਆਪਣੇ ਆਪ ਨੂੰ ਕਹਿੰਦੇ ਆ, ਉਹ ਵੀ ਪਿਛਲੇ 30 ਸਾਲਾਂ ਚ ਇਕੱਲੇ ਇੱਕ ਇਲੈਕਸ਼ਨ ਜਿੱਤੇ ਆ, 30 ਸਾਲਾਂ ਚ ਇੱਕ ਇਲੈਕਸ਼ਨ ਜਿੱਤੇ ਆ, ਤੇ ਹਰ ਵਾਰ ਹਾਰ ਕੇ ਅਸੀਂ ਉਹਨਾਂ ਨੂੰ ਟਿਕਟ ਦਿੰਦੇ ਰਹਿੰਦੇ ਹਾਂ। ਤੁਸੀਂ ਇੱਕ ਦੱਸ ਲਓ, ਜੇ ਬੰਦਾ ਬਾਰ ਬਾਰ ਹਾਰੇ ਜਾਏ, ਬਾਰ ਬਾਰ ਹਾਰ ਜਾਏ, ਪਾਰਟੀ ਦਾ ਫੈਸਲਾ ਕੀ ਹੋਣਾ ਚਾਹੀਦਾ ਹੈ? ਜਿਹੜਾ ਬਾਰ ਬਾਰ ਪੰਜ ਵਾਰ ਹਾਰ ਜਾਏ, ਉਹਨੂੰ 6ਵੀਂ ਵਾਰ ਟਿਕਟ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ? ਮਾਘੀ ਦੇ ਮੇਲੇ ਦੌਰਾਨ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਨੂੰ ਸੰਬੋਧਨ ਕਰ ਰਹੀ ਸੀ। ਇਸ ਦੌਰਾਨ ਸੁਖਬੀਰ ਬਾਦਲ ਤੋਂ ਇਲਾਵਾ ਜਥੇਦਾਰ ਤੋਤਾ ਸਿੰਘ, ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਬਰਾੜ ਸਣੇ ਤਮਾਮ ਅਕਾਲੀ ਲੀਡਰਾਂ ਨੇ ਪਾਰਟੀ ਛੱਡ ਕੇ ਬਾਹਰ ਗਏ ਢੀਂਡਸਾ ਪਿਓ ਪੁੱਤ ਨੂੰ ਲੰਮੇ ਹੱਥੀ ਲਿਆ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।